ਆਉਣ ਦੇ ਇੱਡੇ ਆਉਣ ਦੇ ਆਵਾ ਖਿੱਚ ਕੇ ਜੇ ਆਉਣ ਦੇ। ਖੜ ਜਾ ਮਮਾ ਇੱਧਰਲੀਆਂ ਗੱਡੀਆਂ ਦੇ ਬੜੀ ਨੇੜੇ ਲੈ ਗਿਆ। ਟਾਇਰ ਸਿੱਧੇ ਰੱਖੀ। ਖੜ ਜਾ ਗੱਡੀ ਲੰਘ ਲੈਣ ਦੇ। ਖੜ ਜਾ ਪਿੱਛੇ ਗੱਡੀ ਆ ਲੰਘ ਲੈਣ ਦੇ। ਆਉਣ ਦੇ। ਖੜ ਜਾ ਹਜੇ ਰੁਕ ਜਾ ਫਿਰ ਰੁਕ ਜਾ। ਲੈਫਟ ਕੱਟ ਕੇ ਆਉਣ ਦੇ ਠੀਕ ਆ। ਆਉਣ ਦੇ ਉਹ ਜਗ੍ਹਾ ਤੇ ਬਹੁਤ ਖੁੱਲੀ ਸੀ। ਜਾਣ ਦੇ ਖਾਈਦੇ ਕਰਾਂਦੀ। ਜਾਣ ਦੇ ਗੇਟ ਹਟਵਾਈ। ਆਉਣ ਦੇ ਹਾਂ ਇੱਧਰ ਨੂੰ ਕੱਟ ਕੇ ਆਉਣ ਦੇ। ਬਹੁਤ ਵਧੀਆ ਚੱਲ ਰਿਹਾ ਤੂੰ ਮੁੰਡਿਆ। ਆ ਜਾ ਨਹੀਂ ਆ ਜਾ ਬੱਲੇ ਹੁਣ ਡੌਗ ਦੇਖ ਗਈ ਨਾ। ਆ ਜਾ ਆਉਣ ਦੇ ਬਹਿ ਕੇ। ਆਉਣ ਦੇ ਮੇਰੇ ਅੱਲੇ ਨੂੰ ਹੋਰ ਆਉਣ ਦੇ। ਆਉਣ ਦੇ ਰੋਕ ਲਾ ਡੋਰ ਖੋਲੀ ਇੱਥੇ। ਰੋਕ ਲਾ ਓਏ ਅੱਗੇ ਕਰ ਹੁਣ। ਲੈ ਜਾ ਅੱਗੇ ਬਹੁਤ ਆ। ਮਿੱਤਰੋ ਆਪਾਂ ਹੈਗੇ ਆ ਸੈਨ ਡਿਆਗੋ ਕੋਲੇ। ਪਹਿਲੀ ਡਿਲੀਵਰੀ ਇਹ ਜੋ ਕਿ 2 ਡਿਲੀਵਰੀਆਂ ਹੋਰ ਆ ਨਾਲ ਤੁਹਾਨੂੰ ਸਫ਼ਰ ਦੇ ਵਿੱਚ। स्ट्रैप दी घस मित्रों आप हम जा रहे हैं बीच ਲਈ ਪਹਿਲਾਂ ਵਾਲਮਾਰਟ ਮਿਲਦੇ ਹਾਂ। ਮਿੱਤਰੋ ਆਪਾਂ ਲੋਕੇਸ਼ਨ ਦੇ ਉੱਤੇ ਆ ਗਏ ਆ। ਉਹ ਉਧਰ ਜਾ ਕੇ ਸੀਗੀ ਡੌਕ, ਪਰ ਡੌਕ ਦੇ ਉੱਤੇ ਕੋਈ ਜਗ੍ਹਾ ਹੈ ਨਹੀਂ ਸੀਗੀ ਲਾਉਣ ਨੂੰ। ਉਹਨਾਂ ਨੇ ਮੈਨੂੰ ਕਿਹਾ ਵੀ ਇੱਥੇ ਐਂ ਕਰ ਲਾ ਤੇ ਆਪਾਂ ਹੋਰ ਕਲਿੱਪ ਨਾਲ ਨਾ ਖਿੱਚ ਲਾਂਗੇ ਇਹਨਾਂ ਨੂੰ। ਡੌਕ ਤੇ ਹੁਣ ਹੈ ਨਹੀਂ ਗੀ ਜਗ੍ਹਾ, ਤਾਂ ਆਪਾਂ ਐਂ ਕਰਨਾ ਸਟੈਪਾਂ ਲਾ ਦਈਏ ਤੇ ਆਪੇ ਉਹ ਇੱਥੋਂ ਖਿੱਚ ਲੈਣਗੇ। ਇਹ ਕਰਦੇ ਹੁੰਦੇ ਫੋਰ ਕਲਿਪ ਨਾਲ ਰੱਸਾ ਪਾ ਕੇ ਇਹਨੂੰ ਇੱਥੋਂ ਤੱਕ ਲਿਆਉਂਦੇ ਆ ਤੇ ਇੱਥੋਂ ਮੁੜ ਕੇ ਫੋਰ ਕਲਿਪ ਦਾ ਥੱਲੇ ਖਿੱਚ ਲੈਂਦੇ ਆ। ਐਂ ਜ਼ਿਆਦਾਤਰ ਕਰਦੇ ਹੁੰਦੇ ਨੇ ਲੋਡਿੰਗ। ਤੇ ਹਵਾ ਅੱਜ ਬਹੁਤ ਚੱਲੀ ਜਾਂਦੀ ਬਾਹਰ, ਦਰਖਤ ਵੇਖੋ ਮਿਲਦੇ। ਟਰਾਈ ਕਰਾਂਗੇ ਜੇ ਇੱਥੋਂ ਸ਼ਰੀਰ ਦੀ ਵਿਹਲੇ ਹੋ ਗਏ ਫਿਰ ਅਗਲੀ ਲੋਕੇਸ਼ਨ ਤੇ ਜਾਣ ਦੀ। I used to drive one of these. Yeah. Just make sure it's yours because I have 2 shipments. 2? Yeah. Just make sure it's yours.
What happened? अंदर सीगा हनेरा ते बाहर तो आपा पूरी वो अंदरों दसदे सीगे डॉग किधर ਨੂੰ ਉਹਦੇ ਪਤਾ ਹੀ ਕੌਣ ਨਹੀਂ ਲੱਗਦਾ ਜਮਾਂ ਪੂਰੀ ਅੰਦਾਜ਼ੇ ਨਾਲ ਬੈਕ ਲਾਉਣੀ ਪਈ ਉੱਥੇ ਪਿੱਛੇ ਸ਼ਿਪਮੈਂਟ ਦੂਜੀ ਲੋਕੇਸ਼ਨ ਤੇ ਆ ਜਿਹੜੇ ਇਹਨਾਂ ਨੇ ਲਾਉਣੇ ਹੋਗੇ ਉਹਦੇ ਕਰਕੇ ਸਾਨੂੰ ਡੌਗ ਤੇ ਲਾਉਣੀ ਪੈ ਗਈ ਨਹੀਂ ਚੰਗੀ ਪਰ ਡਿਲੀਵਰੀ ਇੱਥੇ ਨੇੜੇ ਹੀ ਹੋ ਜਾਣੀ ਸੀ ਚਲੋ ਹੁਣ ਵੇਨੇ ਕਦੋਂ ਵਿਹਲਾ ਕਰਦੇ ਆ ਗਈ ਪਿਆ ਲੱਗੇ ਪਏ ਆ ਬਾਈ ਹੁਣ ਲੋਡ ਕਰਨ ਆ ਇਦਾਂ ਦੇ ਕੰਟੇਨਰ ਹੁੰਦੇ ਆ ਅੰਦਰ ਇੰਨੇ ਚੌੜੇ ਚੌੜੇ ਆਹ ਤਿੰਨ ਉਹਨਾਂ ਨੂੰ ਐਕਸਟਰਾ ਕੱਢਣੇ ਪੈ ਗਏ ਹੁਣ ਦੁਬਾਰਾ ਲੋਡ ਕਰਨ ਆਹ ਇੱਕ ਇਹਨਾਂ ਨੂੰ ਚਾਹੀਦਾ ਸੀਗਾ ਜਿਹੜਾ ਵੱਡਾ ਹਰਾ ਚੱਕੀ ਜਾਂਦੇ ਆ ਉਹ ਤਿੰਨ ਐਕਸਟਰਾ ਸੀਗੇ ਤਿੰਨ ਦੂਜੀ ਲੋਕੇਸ਼ਨ ਦੇ ਹੁਣ ਇਹ ਤਿੰਨਾਂ ਨੂੰ ਵਾਪਸ ਪਾਉਣਗੇ ਵਿਚਾਰੇ ਤੇ ਆਹ ਵੇਖੋ ਜਿਹੜੇ 에ਅਰ ਲੀਕ ਹੁੰਦੀ ਏਅਰ ਸਸਪੈਂਸ਼ਨ ਦੀ ਹੁੰਦੀ ਆ ਜਦੋਂ ਉੱਤੇ ਜ਼ਿਆਦਾ ਭਾਰ ਪੈਂਦਾ ਸਸਪੈਂਸ਼ਨ ਡਾਊਨ ਹੋਈ ਹੁੰਦੀ ਆ ਜਦੋਂ ਭਾਰ ਚੱਕਦੇ ਆ ਤੇ ਫਿਰ ਸਸਪੈਂਸ਼ਨ ਦੇ ਵਿੱਚ ਹਵਾ ਭਰਦੀ ਆ ਇਹ ਹੈਗਾ ਟਸਟਨ ਕੈਲੀਫੋਰਨੀਆ ਇਸ ਤੋਂ ਅਗਲਾ ਆਪਣਾ ਸਟਾਪ ਹੈਗਾ ਹੇਵਰਡ ਉਹ ਵੀ ਕੈਲੀਫੋਰਨੀਆ ਆਪਾਂ ਸਟਾਰਟ ਕੀਤਾ ਜਮਾਂ ਮੈਕਸੀਕੋ ਬਾਰਡਰ ਕੋਲੋਂ ਜਿਹੜਾ ਸੈਂਡਿਆਗੋ ਹੈਗਾ ਜਮਾਂ ਮੈਕਸੀਕੋ ਬਾਰਡਰ ਦੇ ਨਾਲ ਲੱਗਦਾ ਕੈਲੀਫੋਰਨੀਆ ਦਾ ਹੁਣ ਆਪਾਂ ਮਿਡ ਦੇ ਵਿੱਚ ਪਹੁੰਚ ਗਏ ਐਲਏ ਕੋਲੇ ਤੇ ਦੋ ਅਗਲੀ ਜਿਹੜੀ ਡਿਲੀਵਰੀ ਹੈਗੀ ਹੇਵਰਡ ਉਹ ਜਮਾਂ ਕੈਨੇਡਾ ਵਾਲੀ ਸਾਈਡ ਨੂੰ ਜਾ ਕੇ ਲੱਗ ਜਾਂਦੀ ਆ ਤੇ ਇਹਦਾ ਮਤਲਬ ਟੋਟਲ ਆਪਾਂ ਸਾਰਾ ਮੈਕਸੀਕੋ ਤੋਂ ਲੈ ਕੇ ਕੈਨੇਡਾ ਵੱਲ ਨੂੰ ਗਏ ਆ ਕਾਫੀ ਮੀਲਾਂ ਤੇ ਹਾਂਜੀ ਲਓ ਜੀ ਮੁੰਡੇ ਫਿਰ ਸਟ੍ਰਿਪਾਂ ਕੱਸਣ ਲੱਗ ਗਏ ਆ ਇਹਦਾ ਮਤਲਬ ਆਪਾਂ ਹੋ ਗਏ ਅਨਲੋਡ ਹੁਣ ਜਾਵਾਂਗੇ ਦੂਜੇ ਸਟੇਸ਼ਨ ਤੇ ਲੋਕੇਸ਼ਨ ਤੇ ਵੀ ਪਹੁੰਚ ਗਏ ਆ ਅੱਜ ਰਾਤ ਨੂੰ ਆਹ ਤਿੰਨੇ ਡਿਲੀਵਰੀਆਂ ਕਰ
ਹੋ ਜਾਣਗੀਆਂ ਹੈ ਨਾ ਆਪਣੀਆਂ ਕੱਲ੍ਹ ਨੂੰ ਸਵੇਰੇ ਪਿਕਅਪ ਕਰਕੇ ਫਿਰ ਤੁਰ ਪਾਂਗੇ। ਬਾਈ ਨੇ ਸਭ ਤੋਂ ਪਹਿਲਾਂ ਉਠਾ ਲਿਆ, ਕਹਿੰਦਾ ਬੈਗ ਲਾ ਕੇ ਦੇ, ਨੀਂਦ ਚੜੀ ਪਈ ਸੀ। ਤੇ ਹੁਣ ਬਾਕੀ ਸਵੇਰੇ ਪਿਕਅਪ ਕਰਕੇ ਤੇ ਚੱਲਦੇ ਹਾਂ ਸਫ਼ਰ ਤੇ। No, first time. Okay. Yeah. So you're a bit early. Your appointment's at 10. Okay. Forklift driver he wanted me to let you know that as well. It's going to be a little bit, 30 maybe to an hour before they have everything ready for you. Okay. So I'm giving you a heads up on that. It's okay. So what you're going to be doing is doing a U-turn now though. Okay. All right. You're going to go back on the road, make a left, then stay on this road, go down. It's only going to take a couple of seconds. Okay. There's going to be 2 open gates on your left. The second one, you'll see some green flashing lights. That's Okay. where our docks are at. Okay. So you'll turn in, back in, take any dock. Forklift driver will be with you when your load is ready. Okay. Load you, and then someone will be out to do paperwork with you. When you have your paperwork, you're loaded, you're all good to go. All right, man. Thank you so much. Have a good one. Dispatch as usual ਕੰਮ ਕਰਦੀ ਹੋਈ। ਉਹਨਾਂ ਨੇ ਕਿਹਾ ਮੈਨੂੰ ਸਵੇਰ ਦੇ 4 ਫੋਨ ਲਾਤੇ, ਭਾਜੀ ਪਹੁੰਚ ਗਏ, ਭਾਜੀ ਪਹੁੰਚ ਗਏ, ਭਾਜੀ ਹੁਣੇ ਤਾਂ ਪਹੁੰਚ ਗਏ ਆ। ਅਪਾਇੰਟਮੈਂਟ ਤੇ ਆਪਣੀ 10 ਵਜੇ ਦੀ ਲਈ ਵੀ ਉਹਨਾਂ ਨੇ, ਭਾਜੀ ਹੁਣੇ ਪਹੁੰਚ ਗਏ ਕੀ ਕਰਨ। ਪਰ ਹੁਣੇ ਵੀ ਫੋਨ ਆ ਗਿਆ ਐਂਟਰੀ ਤੇ ਜਾਣ ਟਰਨ ਮਾਰ ਕੇ ਜਾਵਾਂਗੇ। ਜ਼ਿਆਦਾ ਬਿਜ਼ੀ ਥਾਵਾਂ ਹੁੰਦੀਆਂ ਨਾ, ਜਿਵੇਂ ਇੱਥੇ ਖਾਲੀ ਸੌਂਸਾਂ ਜਾਂ ਪੈ ਗਏ, ਜਿਹੜੇ ਜ਼ਿਆਦਾ ਬਿਜ਼ੀ ਥਾਵਾਂ ਹੁੰਦੀਆਂ ਉੱਥੇ ਤਾਂ ਬੱਚੇ ਪਏ ਹੁੰਦੇ ਪਤੰਦਰ ਵੀ, ਇਹ ਕਾਹਦੋਂ ਆ ਗਏ ਚੰਗੇ ਭਲੇ ਜਿਹੇ ਨਿਕਲੇ ਸੀ। ਆਹ ਹਾਲ ਹੁੰਦਾ ਆਪਾਂ ਪਹੁੰਚ ਗਏ ਡੋਕਾਂ ਕੋਲੇ। ਉਹ ਹੈਗੀਆਂ ਡੋਕਾਂ, ਸਿੱਧਾ ਸਿੱਧਾ ਜੀ ਕੰਮ ਆ। ਡੋਰ ਖੋਲਾਂਗੇ ਤੇ ਬੈਗ ਲਾਵਾਂਗੇ, ਫਿਰ ਉਹਨਾਂ ਨੇ ਕਿਹਾ ਵੇਟ ਕਰਨ ਨੂੰ ਘੰਟਾ ਕੁ ਵੇਟ ਕਰਕੇ ਫਿਰ ਵੀ ਨੇ ਉਹਦੇ ਕਰ ਲੋਡ ਕਰ ਦੇਣਗੇ। ਆਪਾਂ ਹੋ ਗਿਆ ਲੋਡ ਆਲਮੋਸਟ 2 ਘੰਟੇ ਲੱਗ ਗਏ। Do you have the seal? Do you have the seal? He didn't give me either. No, he didn't give me. No. Yeah. ਤਾਂ ਮਤਲਬ ਸੀਲ ਆਪਾਂ ਨੂੰ ਹਜੇ ਤੱਕ ਮਿਲੀ ਨਹੀਂ ਗੀ, ਸੀਲ ਦੀ ਵੇਟ ਕਰਦੇ ਆ। ਆਹ ਆਪਣਾ ਲੋਡ ਆ ਅੰਦਰੋਂ ਡਨ ਹੋ ਗਿਆ। ਸਟ੍ਰੈਪ ਸਟਰੂਪ ਕਸਤੀ ਆ ਕਰਾਂ ਦੀ ਇੱਕ ਹੀ ਬਹੁਤ ਆ, ਵੈਸੇ ਤਾਂ ਹਿਲਦਾ ਨਹੀਂ। ਉਹ ਆਪਣਾ ਬਾਈ ਅੰਦਰੋਂ ਕਰੀ ਜਾਂਦਾ ਕੰਮ ਕਾਰ ਸਾਰੇ, ਇੱਕ ਹੱਥ ਨਾਲ ਨਹੀਂ ਹੋਣਾ ਆਪਾਂ। ਯਾ ਸੀਲ ਮਿਲ ਗਈ ਮਿੱਤਰੋ, ਇਹਦੇ ਕਰਕੇ ਖੜਨਾ ਪੈ ਗਿਆ। ਚਲੋ ਫਿਰ ਵੀ ਦੇਰ ਆਏ ਦਰੁਸਤ ਆਏ। ਸੀਲ ਲਾ ਕੇ ਤੇ ਕਰਾਂ ਦੀ ਆਪਾਂ ਹੋ ਗਿਆ ਵਿਹਲੇ।
ਇਹਦੇ ਵਿੱਚ ਜੀ ਪਾ ਕੇ ਸੀਲ ਹੋਣ ਤੋਂ ਪਹਿਲਾਂ ਨਾ ਉੱਪਰਲੇ ਲੋਕ ਚੈੱਕ ਕਰ ਲੈਣੇ ਜ਼ਰੂਰੀ ਹੁੰਦੇ ਆ ਆਹ ਵਾਲੇ, ਤਾਂ ਕਿ ਕਈ ਵਾਰੀ ਆਪਾਂ ਸੀਲ ਲਾ ਦਿੰਦੇ ਤੇ ਡੋਰ ਖੁੱਲ੍ਹਾ ਹੀ ਹੁੰਦਾ। ਚੱਕੋ ਸੀਲ ਹੋ ਗਿਆ ਡਨ। ਹੁਣ ਆਪਾਂ ਹੋ ਗਏ ਵਿਹਲੇ। ਹੁਣ ਆਪਾਂ ਜਾਵਾਂਗੇ ਪਿੰਡ ਨੂੰ ਤੇ ਅਗਲਾ ਲੋਡ ਆਇਆ ਪਿਆ, ਸ਼ਾਇਦ ਨਾਲ ਦੀ ਨਾਲ ਹੀ ਲਾਉਣਾ ਪੈ ਜੇ। 15 ਦਿਨ ਹੋ ਜਾਣੇ ਫਿਰ ਘਰੋਂ ਬਾਹਰ। ਇਹ ਬਾਤ